ਵੇਖਿਆ ਸੁਲੇਮਾਨ ਬੇਗੰਬਰ ਤੇ ਯੂਸਫ ਨੇ ਮਾਣ ਕੀਤਾ ਵੇਖੀ ਰੱਬ ਦੋਹਾਂ ਦੇ ਪੇਸ਼ ਲਿਆਂਦਾ ਏ ਸੁਲੇਮਾਨ ਬੇਗੰਬਰ ਭਠਿਆਰੀ ਦਾ ਭੱਠ ਜੋਕੇ ਯੂਸਫ ਅੱਟੀ ਦੇ ਮੁੱਲ ਵੀ ਕੰਮ ਬਿਸਮਿਲ੍ਲਾਹਿ ਰਹਿਮ ਅਸਲਾਮ ਅਲੈਕੁਮ ਜੀ ਕਿਆ ਹਾਲ ਚਾਲ ਨੇ ਤਬੀਅਤ ਠੀਕ ਹੈ ਮੈਂ ਹਾਂ ਬਹਾਦਰ ਸ਼ੇਰ ਸਾਬਰੀ ਔਰ ਆਪ ਮੇਰਾ ਯੂਟਿਊਬ ਚੈਨਲ ਦੇਖ ਰਹੇ ਬਖਤੂ ਫੈਮਿਲੀ ਵਲੌਗ ਚੈਨਲ ਨੂੰ ਮਾਰੋ ਸਬਸਕ੍ਰਾਈਬ ਬੜਾ ਅਸ਼ੁਰ ਮਜ਼ਦਾਰ ਨਿਊ ਵੀਡੀਓ ਤਕਰੀਬਨ ਜੀ ਅੱਜ ਦੀ ਸਾਡੀ ਮਜ਼ੀਦ ਜਿਹੜਾ ਕੰਨ ਦੀ ਬੁਰਾਈ ਵਾਸਤੇ ਕਿਉਂਕਿ ਅਸੀਂ ਜਿਹੜਾ ਕੰਨ ਦੀ ਆ ਜਿਹੜਾ ਬੁਰਾਈ ਕਰਨੀ ਹੈ ਯਾਨੀ ਕਿ ਨਾ ਮਿੱਟੀ ਸੁੱਟਣੀ ਹੈ ਇਸ ਵਜ੍ਹਾ ਤੋਂ ਕਿਉਂਕਿ ਨਾ ਉਹਨਾਂ ਰਿਫੰਡ ਕਰਨਾ ਜ਼ਿੰਮੇਦਾਰਾਂ ਨੇ ਅਤੇ ਉਹ ਜਿੰਨਾ ਫਿਰ ਮਿੱਟੀ ਜਿਹੜਾ ਕੱਪ ਸਾਰੀ ਸੁੱਟਣੀ ਪੈ ਰਹੀ ਮੈਨੂੰ ਅਤੇ ਇਸ ਵਜ੍ਹਾ ਜਿੰਨਾ ਮੈਂ ਕਈ ਵੀ ਲੈ ਕੇ ਆ ਗਿਆ ਮਾਸ਼ਾਅੱਲਾ ਕਈ ਮੇਰੀ ਉਹ ਪਈ ਹੈ ਅਤੇ ਨਾ ਅੱਜ ਨਾ ਕੱਪ ਸਾਰਾ ਜਿਹੜਾ ਮੈਨੂੰ ਕੰਮ ਕਰਨਾ ਪੈ ਗਿਆ ਅਗਰ ਜੇ ਮੈਂ ਕੰਮ ਨਾ ਕਰਾਂ ਤਾਂ ਸਾਰਾ ਜਿਹੜਾ ਕੰਧ ਹੈ ਨਾ ਉਹਨੂੰ ਬਹੁਤ ਬਹੁਤ ਨੁਕਸਾਨ ਪੈਣਾ ਨੁਕਸਾਨ ਦਾ ਇਹ ਵਜ੍ਹਾ ਤੋਂ ਹੈ ਕਿ ਜਿਹੜਾ ਨਾ ਪਾਣੀ ਉਹਨਾਂ ਰਿਫੰਡ ਕਰਨਾ ਫਿਰ ਅਤੇ ਪਾਣੀ ਜਿਹੜਾ ਨਾਲ ਕੰਧ ਆਵੇਗਾ ਔਰ ਕਾਫੀ ਸਾਰੇ ਜਿਹੜਾ ਲੰਮੇ ਲੰਮੇ ਔਰ ਐਡੇ ਐਡੇ ਵੱਡੇ ਵੱਡੇ ਜਿਹੜਾ ਮੋਹਰੇ ਹੋਏ ਪੈਣ ਕੰਧ ਨੂੰ ਕਿਉਂਕਿ ਚੂਹੇ ਹਜ਼ਰਾਤ ਜਿਹੜਾ ਉਹਨਾਂ ਨੇ ਨਾ ਕਾਫੀ ਸਾਰਾ ਜਿਹੜਾ ਇਹਨੇ ਕੰਮ ਆਪਣਾ ਕੀਤਾ ਉਹਨਾਂ ਜੀ ਨਾ ਮੈਂ ਉਸ ਵਜ੍ਹਾ ਜਿਹੜਾ ਫਿਰ ਮੈਂ ਕੁਛ ਨਾ ਕੁਛ ਜਿਹੜਾ ਉਹਨਾਂ ਵਾਸਤੇ ਸੋਚਣਾ ਪੈਣਾ ਔਰ ਮੈਂ ਜਿਹੜਾ ਕੁਛ ਚੰਦ ਜਿਹੜਾ ਲੱਕੜੀਆਂ ਕੱਟਣੀਆਂ ਪੈ ਰਹੀਆਂ ਨੇ ਤਕਰੀਬਨ ਜਿਹੜੇ ਕੰਢੇ ਹੁੰਦੇ ਨੇ ਕਿੱਕਰਾਂ ਦੇ ਉਹਨਾਂ ਨੂੰ ਕੱਟ ਕੇ ਅਤੇ ਉਹ ਜਿੰਨਾ ਜਿਹੜੇ ਵੱਡੇ ਵੱਡੇ ਮੋਹਰੇ ਨੇ ਲੰਮੇ ਲੰਮੇ ਉਹਨਾਂ 'ਤੇ ਲਾ ਕੇ ਅਤੇ ਫਿਰ ਜਿੰਨਾ ਉਹਨੂੰ ਬੰਦ ਕਰਾਂਗੇ ਮਿੱਟੀ ਦੇ ਨਾਲ ਮਾਸ਼ਾਅੱਲਾ ਇੱਧਰ ਆ ਗਈ ਬਰਫ ਔਰ ਇੱਧਰ ਜੱਗ ਆ ਗਿਆ ਪਾਣੀ ਵਾਲਾ ਕਿਉਂਕਿ ਹੁਣ ਜਿਹੜੀ ਸਾਡੀ ਬੋਤਲਾਂ ਨਾ ਉਹ ਫਰਿੱਜ ਠੰਡੀ ਨਹੀਂ ਕਰ ਰਹੀ ਸਿਰਫ ਔਰ ਸਿਰਫ ਬਰਫ ਜਮਾ ਰਹੀ ਹੈ ਸੁਬਾ ਬੱਕਰੇ ਦੇ ਸਿਰੇ ਚੰਗੀ ਬੁਣ ਕੇ ਪਕਾਈ ਅਤੇ ਉਹ ਗੋਸ਼ਤ ਸਿਰੇ 'ਚੋਂ ਸਾਨੂੰ ਬਣਾਵਣ ਦਾ ਵੱਲ ਨਹੀਂ ਆਇਆ ਹਾਂਜੀ ਉਹ ਨਿਕਲਿਆ ਅੱਧਾ ਕਿਲੋ ਅਤੇ ਸਾਰੀਆਂ ਹੱਡੀਆਂ ਨਿਕਲੀਆਂ ਨੇ ਹੱਡੀਆਂ ਨਿਕਲੀਆਂ ਪਰ ਉਹਦੇ ਅਸੀਂ ਬੁਣ ਬੁਣ ਕੇ ਨਾ ਤਾਂ ਬਣਿਆ ਬੜਾ ਲਜ਼ੀਜ਼ਾ ਪਰੇਸ਼ਾਨੀ ਕੀ ਅਮੀ ਜਾਨ ਪਰੇਸ਼ਾਨੀ ਹੋ ਗਈ ਪਰੇਸ਼ਾਨ ਜੀ ਇਸ ਗੱਲ ਤੋਂ ਹੋਈ ਆ ਹਾਂਜੀ ਕਿ ਜਿਹੜਾ ਉਹ ਡਾਕਟਰ ਸਾਹਿਬ ਹੈ ਨਾ ਹਾਂਜੀ ਉਹ ਮੇਰਾ ਸੱਕਾ ਭਤੀਜਾ ਹੈ ਕਿਹੜਾ ਡਾਕਟਰ ਉਹ ਜਿਹੜਾ ਸਫਦਰ ਦਾ ਸਾਲਾ ਹੈ ਹਲਾ ਉਹ ਮੇਰਾ ਸੱਕਾ ਭਤੀਜਾ ਹੈ ਵਿੱਚ ਫਰਕ ਕੋਈ ਨਹੀਂ ਹਾਂਜੀ ਜਿਹੜੀ ਉਹਦੀ ਬੇਗਮ ਉਹ ਮੇਰੀ ਸੱਕੀ ਦੋਸਤ ਰਹੀ ਅੱਛਾ ਜੀ ਉਹ ਜੀ ਉਹ ਮੁੜ ਕਿਵੇਂ ਆਉਂਦੇ ਨੇ ਵੀ ਭਰੇ ਤੇ ਭਰਿਆ ਭਰਿਆ ਤੇ ਭਰਿਆ ਉਹ ਹੀ ਰਲ ਕੇ ਇੱਕ ਦੂਏ ਨੂੰ ਪਾਣੀ ਦਿੰਦੇ ਨੇ ਹਾਂਜੀ ਉਹ ਮੌਲਾ ਮੁਸ਼ਕਲ ਕੁਸ਼ਾ ਸ਼ੇਰੇ ਖੁਦਾ ਨੇ ਆਖਿਆ ਸੀ ਨਾ ਕਿ 14ਵੀਂ ਸਦੀ ਦੇ ਵਿੱਚ ਦੋਵੇਂ ਫਿਰਾ ਉਸ ਨੂੰ ਰਜਦਾ ਰਜਦੇ ਨੂੰ ਵੀ ਪਾਣੀ ਦੇ ਸੀ ਹਾਂਜੀ ਉਹ ਗੱਲ ਤਰ੍ਹਾਂ ਵੀ ਉਹ ਮੁੜ ਸਫਦਰ ਅਤੇ ਉਹ ਨੂੰ 4 ਦਿਨ ਟੁੱਕਰ ਲੱਭ ਪਿਆ ਅਤੇ ਉਹ ਹੁਣ ਇੱਕ ਦੂਏ ਨਾਲ ਉਣਾਉਂਦਾ ਹੀ ਲੈ ਅਲੈਕਸ ਲੈ ਕੇ ਹਾਂਜੀ ਉਹ ਮੈਨੂੰ ਦੱਸ ਪਈ ਕਿ ਉਹ ਆਏ ਨੇ ਮੈਨੂੰ ਬਿਲਾਲ ਨੇ ਦੱਸਿਆ ਹਾਂਜੀ ਅਤੇ ਰਾਤ ਰਹੇ ਨੇ ਅਤੇ ਉਹ ਅਗਾਂਹ ਮੇਰੇ ਕੋਲ ਨਹੀਂ ਆਏ ਫੋਨ ਕਰਕੇ ਵੀ ਨਹੀਂ ਪੁੱਛਿਆ ਹਾਂਜੀ ਉਸ ਮੈਂ ਗਵੇੜੇ 'ਚ ਪਈ ਬੈਠੀ ਹਾਂ ਵੀ ਕਦੋਂ ਮੇਰਾ ਆਲਮ ਸ਼ੇਰ ਹੁੰਦਾ ਉਦੋਂ ਸਾਰੇ ਹੀ ਭੱਜ ਭੱਜ ਕੇ ਆਉਂਦੇ ਹਾਂਜੀ ਅਤੇ ਰੋਟੀ ਧੋਣ ਵੀ ਸਾਨੂੰ ਮੇਰਾ ਮਾਲਕ ਦਿੱਤੀ ਜਾਂਦਾ ਹਾਂਜੀ ਰੋਟੀ ਅਸੀਂ ਇਹਨਾਂ ਤੋਂ ਤਾਂ ਨਹੀਂ ਮੰਗਣੀ ਹਾਂਜੀ ਉਹ ਤਾਂ ਮੈਂ ਆਪਦੇ ਅੱਲਾ ਸੋਹਣੇ ਤੋਂ ਮੰਗਣੀ ਹਾਂਜੀ ਪਰ ਉਸ ਕਦੇ ਨਾ ਕਦੇ ਮੁੜ ਭੈਣਾਂ ਭਰਾਵਾਂ ਦੀ ਲੋੜ ਪਾਉਂਦੀ ਹੈ ਹਾਂਜੀ ਉਸ ਆਖਿਆ ਸੁਲੇਮਾਨ ਬੇਗੰਬਰ ਅਤੇ ਯੂਸਫ ਨੇ ਮਾਣ ਕੀਤਾ ਵੇਖੀ ਰੱਬ ਦੋਹਾਂ ਦੇ ਪੇਸ਼ ਲਿਆਂਦਾ ਏ ਸੁਲੇਮਾਨ ਬੇਗੰਬਰ ਭਠਿਆਰੀ ਦਾ ਭੱਠ ਜੋਕੇ ਯੂਸਫ ਅੱਟੀ ਦੇ ਮੁੱਲ ਵੀ ਕਾਮਦਾ ਏ ਵਾਰੇ ਸ਼ਾਹ ਮੀਆਂ ਰੱਬ ਤੋਂ ਵਾਰੇ ਜਾਈਏ ਜਿਹੜਾ ਚਿੜੀਆਂ ਤੋਂ ਬਾਗ ਮਰਾਂਦਾ ਏ ਹਾਂਜੀ ਮੈਂ ਇਹ ਬੰਦੇ ਵੇਖੇ ਨੇ ਕਿ ਗਦਾਗਾਰ ਹੁੰਦੇ ਨੇ ਤਾਂ ਮੁੜ ਬਾਦਸ਼ਾਹ ਹੋ ਜਾਂਦੇ ਹਾਂਜੀ ਅਤੇ ਮੈਂ ਉਹ ਵੇਖੇ ਨੇ ਕਿ ਕਿਹੜੇ ਬਾਦਸ਼ਾਹ ਮੁੜ ਭੀਖ ਮੰਗਦੇ ਨੇ ਹਾਂਜੀ ਅਤੇ ਇਤਨਾ ਇੰਨਾ ਛੋਰਾਂ ਨੂੰ ਮਾਣ ਹੈ ਕਿ ਜਿੰਦਾ ਹਿਸਾਬ ਹੀ ਨਹੀਂ ਚਲੋ ਉਹ ਜਾਣੇ ਉਹ ਮੇਰਾ ਭਰਾ ਹੈ ਕਦੇ ਰੋੜ ਰੱਪੜ ਕੇ ਔਖਾ ਹੋ ਕੇ ਵੀ ਸਾਲ ਬਾਅਦ ਆ ਬੋਲ ਗਏ ਨੇ ਕੋਈ ਗੱਲ ਨਹੀਂ ਹਾਂਜੀ ਅਤੇ ਬੁਸ਼ਰਾ ਤਾਂ ਅਗਲੇ ਦਿਨ ਆਉਂਦੀ ਪਈ ਉਹਨਾਂ ਦੇ ਕੋਲ ਹਾਂਜੀ ਅਤੇ ਹੱਟ ਕੇ ਮੁੜ ਇੱਦਾਂ ਵੀ ਮਿਲ ਗਏ ਸਭ ਕੁਛ ਹੋ ਗਿਆ ਅਤੇ ਅਗਾਂਹ ਉਹਨੂੰ ਕਿਤੇ ਮਹਿੰਦੀ ਤਾਂ ਨਹੀਂ ਲਾਉਂਦੀ ਆ ਤੇ ਚਲੋ ਠੀਕ ਹੈ ਉਹ ਜਿਵੇਂ ਕਹਿੰਦੇ ਨਾ ਕਿ ਬਖਤਾਂ ਦਾ ਬਿੱਲ ਹੀ ਹਰ ਕੋਈ ਬਣਦਾ ਹੈ ਚੱਲ ਬਖਤ ਨਾ ਕਹਿਣ ਤੇ ਡੋਲੇ ਅੱਲਾਹ ਪਾਕ ਰਹਿਮਤ ਕਰਸੀ ਬਖਤਾਂ ਡੋਲਾ ਪੈ ਗਿਆ ਹੈ ਹਾਂਜੀ ਉਹ ਸਾਰਾ ਜਾਗ ਜਾਣਦਾ ਹੈ ਆਲਮ ਵਗ ਗਿਆ ਅੱਲਾਹ ਯਾਤੀ ਕਰਸੀ ਤੇਰੀ ਅੱਲਾਹ ਤੈਨੂੰ ਵਧਾਈ ਸੀ ਹਾਂਜੀ ਤੇ ਅੱਲਾਹ ਤੈਨੂੰ ਰੰਗ ਲਓ ਸੀ ਹਾਂਜੀ ਤੇ ਬਾਕੀ ਮੰਮੀ ਭਰਾ ਨੂੰ ਬਜ਼ਾ ਦੁਕਾਨ ਜਾ ਕੇ ਮਿਲ ਕੇ ਵਾਪਸ ਆ ਜਾਣਾ ਇਹਨਾਂ ਨੂੰ ਮੰਮੀ ਨਹੀਂ ਬੁਲਾਉਣਾ ਜੀ ਮਾਂ ਜੀ ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਹੈ ਕਿ ਪਰਾ ਛੱਡਿਆ ਕਰੋ ਐਸਾ ਰੌਲਾ ਪਾਉਣ ਦੀ ਲੋੜ ਹੀ ਕੋਈ ਮੈਂ ਤੁਹਾਡੇ ਵਾਸਤੇ ਹੈਗਾ ਨਜੂਆ ਬਸ ਇੱਧਰ ਜੇ ਨਜ਼ਰ ਇਹਨਾਂ ਮਾਰਨਿਆ ਔਰ ਇਹਨੂੰ ਵੇਖਣਿਆ ਵੀ ਇਹਨਾਂ ਕੀ ਹਾਲਾਤ ਕੀ ਹਾਲ ਚਾਲ ਬਣੇ ਪਏ ਨੇ ਔਰ ਜੀ ਕਈ ਜਿਹਨਾਂ ਇਹਨੂੰ ਲਿਆ ਕੇ ਅਤੇ ਇਹ ਜਿਹਨਾਂ ਜਗ੍ਹਾ ਇੱਕ ਵਾਰੀ ਪੁੱਟਣੇ ਆ ਔਰ ਉਸ ਤੋਂ ਬਾਅਦ ਜਿੰਨਾ ਬਾਹਰ ਜਾ ਕੇ ਤਾਂ ਮਿੱਟੀ ਜਿਹਨਾਂ ਲਾਉਂਦੇ ਹੈਗੇ ਪਹਿਲੇ ਇਹਨਾਂ ਜਿਹੜਾ ਕੈਮਰਾ ਔਫ ਔਰ ਬਾਹਰ ਜਿੰਨਾ ਮਿੱਟੀ ਲਾਉਂਦੇ ਹੈਗੇ ਸੀ ਮਾਸ਼ਾਅੱਲਾ ਲੇਕਿਨ
ਬਿਲਕੁਲ ਹਵਾ ਚੱਲੀ ਸੀ ਮੈਂ ਤਾਂ ਮੈਨੂੰ ਕਿਹਾ ਵੀ ਕਰ ਲਈਏ ਲੇਕਿਨ ਜਿਹੜੀ ਮੇਰੀ ਅੰਮੀ ਹੈ ਨਾ ਉਹ ਕਹਿੰਦੀ ਵੀ ਕੀ ਪੁੱਤਰ ਰਹਿਣ ਦੇ ਅਜੇ ਤੱਕ ਇਹ ਸਾਹਿਬ ਜੀ ਮੈਂ ਪਲਾ ਪੇਚਕਸ ਲੱਭਦਾ ਰਿਹਾ ਅੱਜ ਬਈ ਫਸੇ ਅੰਮੀ ਜਾਨੂੰ ਬਈ ਕਾਵੜ ਕਿੰਨਾ ਹੋਰਨਾਂ ਦੀ ਹੈ ਨਿਕਲਦੀ ਮੇਰੇ ਦੇ ਪਈਏ ਸੁਣਿਆ ਜੇ ਆਏ ਬਈ ਬੜੀ ਕਾਵੜ ਮੈਂ ਤਾਂ ਕਹਿੰਦਾ ਵੀ ਜਿਹੜੇ ਨਾ ਮੇਰੇ ਨਾਨਕੇ ਵੱਧ ਜਾਵਣ ਅੰਮੀ ਜਾਨ ਛੁਰੀਆਂ ਗੁਆੜੇ ਤਰੀਕੇ ਕਰਕੇ ਮਗਰ ਲੱਗ ਜਾਣਾ ਆਏ ਮਕਾਨ ਵਾਲੀ ਤਲਵਾਰ ਲੈ ਕੇ ਰਾਵਣ ਨੂੰ ਕੇ ਪਿੱਛੇ ਲੱਗ ਜਾਣਾ ਬਸ ਫਿਰ ਰਾਵਣ ਨੂੰ ਕਾਟ ਵੀ ਫਾੜ ਦੇਣਾ ਬਸ ਮੇਰੀ ਵਿਚਾਰ ਕੋ ਬਹੁਤ ਕਾਵੜ ਚੜੀ ਯਾਰ ਬਹੁਤ ਕਾਵੜ ਔਰ ਜੀ ਮਾਸ਼ਾ ਅੱਲਾ ਸੁਬਹਾ ਸੁਬਹਾ ਤਕਰੀਬਨ ਨਾ ਇਸ ਤਰਫ ਤੋਂ ਜਿਹੜਾ ਬੱਦਲ ਕਬਸਰੇ ਆਏ ਸਨ ਲੇਕਿਨ ਬੱਦਲ ਜਿਹੜਾ ਵਾਪਸ ਚਲੇ ਗਏ ਨੇ ਉਹਨਾਂ ਕਿਹਾ ਸੀ ਨਹੀਂ ਇੱਥੇ ਰਹਿੰਦੇ ਮੈਂ ਤਾਂ ਕਿਹਾ ਸੀ ਬਾਰਿਸ਼ ਆ ਜਾਂਦੀ ਗਰਮਾਈ ਠੰਡੀ ਹੋ ਜਾਵੇ ਫਿਰ ਜਾਣਾ ਕੱਲ੍ਹ ਸ਼ਾਦੀ ਜਾਣਾ ਠੰਡੀ ਠੰਡੀ ਖਾ ਵੀ ਗਿਆ ਲੇਕਿਨ ਅੱਲਾਹ ਪੂੰਜੀ ਲਾਉਣ ਜੀ ਔਰ ਪਹਿਲੇ ਮਾਰਿਆ ਜਾ ਰਿਹਾ ਜੀ ਲੇਵਲ ਕਰਾਇਆ ਕੰਪਿਊਟਰ ਕਰਾਇਆ ਔਰ ਜਿਹਾ ਜਗ੍ਹਾ ਜਾਣਾ ਔਰ ਜੇ ਗੱਟਾ ਹੈ ਬੜਾ ਸਾਰਾ ਔਰ ਤਕਰੀਬਨ ਜਾਣਾ ਸਾਡੇ ਘਰ ਹੀ ਆਉਂਦਾ ਫਿਰ ਔਰ ਜੀ ਮੈਂ ਵੀ ਨਾ ਨਹਾ ਧੋ ਕੇ ਫਰੈਸ਼ ਹੋ ਗਿਆ ਟਿਊਬਵੈਲ ਤੋਂ ਜਿਹੜਾ ਨਹਾ ਕੇ ਮੈਂ ਆ ਗਿਆ ਔਰ ਇੱਧਰ ਅੰਮੀ ਜਾਨ ਕੁਛ ਨਾ ਕੁਛ ਤਾਂ ਕਰ ਰਹੀ ਹੈ ਅੱਜ ਤੱਕਰ ਮੈਂ ਜਿੰਨਾ ਬਟਨ ਬੰਦ ਕਰ ਰਿਹਾ ਕਮੀਜ਼ ਦੇ ਮਾਸ਼ਾ ਅੱਲਾ ਅੰਮੀ ਜਾਨ ਕਿਆ ਕਰ ਰਹੀ ਹੈ ਮੈਂ ਪਕਾਵਾਂ ਗੋਸ਼ਤ ਆਲਮ ਸ਼ੇਰ ਨੂੰ ਦੇਣੀ ਰੋਟੀ ਜੀ ਮੇਰਾ ਹਾਂਜੀ ਅਤੇ ਸਬਜ਼ੀ ਵਾਲਾ ਤਾਂ ਤੁਹਾਨੂੰ ਪਤਾ ਫਿਰ ਆਇਆ ਕੋਈ ਅਤੇ ਸਬਜ਼ੀ ਵਾਲਾ ਆ ਜਾਂਦਾ ਫਿਰ ਜਿੰਨਾ ਆਲੂ ਗੋਸ਼ਤ ਦੀ ਹੈ ਲੇਕਿਨ ਸਬਜ਼ੀ ਵਾਲਾ ਆਇਆ ਨਹੀਂ ਫਿਰ ਤਾਂ ਨਿਰਾ ਗੋਸ਼ਤ ਫਿਰ ਚੱਲੂ ਬਈ ਆਲੂਆ ਖਾ ਫਿਰ ਨਿਰਾ ਗੋਸ਼ਤ ਹਾਂਜੀ ਬਿਲਕੁਲ ਜੀ ਖਾਵੇਗਾ ਜ਼ਰੂਰ ਖਾਵੇਗਾ ਹਾਂਜੀ ਮਾਸ਼ਾ ਅੱਲਾ ਮਾਸ਼ਾ ਅੱਲਾ ਮੇਰੇ ਵਾਸਤੇ ਆਲਮ ਜ਼ਰੂਰ ਮਾਸ਼ਾ ਅੱਲਾ ਅੰਮੀ ਜਾਨ ਉਹ ਸਿਰਫ ਦੁਨੀਆ ਦੇ ਇੱਕ ਤਰ੍ਹਾਂ ਦਾ ਨਾ ਪੜਦਾ ਹੈ ਕਿਉਂਕਿ ਹਰ ਬੰਦੇ ਨੇ ਉਹ ਜ਼ਾਇਕਾ ਚਖਣਾ ਚਾਹੇ ਕੋਈ ਹਿੰਦੂ ਚਾਹੇ ਮੁਸਲਮਾਨ ਚਾਹੇ ਜੋ ਵੀ ਸਾਰਿਆਂ 'ਚ ਔਰ ਜੀ ਮਾਸ਼ਾ ਅੱਲਾ ਆ ਕੇ ਬਹਿ ਗਈ ਲਾਲੀ ਤੈਨੂੰ ਮੈਂ ਲਾਲੀ ਨੂੰ ਖਾ ਜਾਣਾ ਜੇ ਮੇਰੇ ਘਰ ਗੋਸ਼ਤ ਨਾ ਪਿਆ ਆਉਂਦਾ ਹਾਂਜੀ ਸਾਲਾਂ ਜਿਹਾ ਅਸੀਂ ਉਤਰਾ ਖੜੀਏ ਪਹਿਲੇ ਜਿੰਨਾ ਥੋਮ ਛਿਲਾਈ ਜਾ ਰਿਹਾ ਔਰ ਉਸ ਤੋਂ ਬਾਅਦ ਮੈਂ ਜਾਣ ਕੀ ਜਾ ਕੰਡਾ ਥੋਮ ਤਕਰੀਬਨ ਜਿੰਨਾ ਪੈਕਟ ਅੱਧਾ ਕਿਲੋ ਜਿੰਨਾ ਗੋਸ਼ਤ ਕੱਢਿਆ ਮੈਂ ਕਿਹਾ ਵੀ ਚਲੋ ਜਾਣਾ ਚੰਗਾ ਵੀ ਬਣ ਜਾਸੀ ਅਤੇ ਆਰਾਮ ਸਕੂਨ ਜਿੰਨਾ ਖਾ ਲਵਾਂਗੇ ਔਰ ਮਾਸ਼ਾ ਅੱਲਾ ਸੁਬਹਾ ਤਾਂ ਆਇਆ ਫਿਰ ਸ਼ਾਦੀ ਔਰ ਸ਼ਾਦੀ ਜਿੰਨਾ ਫਿਰ ਅਸੀਂ ਜਾਣਾ ਅੱਜ ਦੀ ਰਾਤ ਜਿੰਨਾ ਮਹਿੰਦੀ ਹੈ ਮਹਿੰਦੀ ਤਾਂ ਉਹਨੇ ਸਦਾ ਕੋਈ ਭੇਜਿਆ ਇਹੀ ਦਿੱਕਤ ਨਹੀਂ ਆਇਆ ਕੀ ਪਤਾ ਝੱਟ ਨੂੰ ਆ ਜਾਵੇ ਅਤੇ ਤਿਆਰ ਰਹੋ ਕਿਉਂਕਿ ਰਾਤ ਨੂੰ ਫਿਰ ਤੁਹਾਨੂੰ ਪਤਾ ਕਿ ਮਹਿੰਦੀ 'ਤੇ ਜਾਣਾ ਜਾਣਾ ਪੈਣਾ ਹਾਂਜੀ ਠੀਕ ਹੈ ਫਿਰ ਜੇ ਅਗਰ ਉਹਨਾਂ ਸੱਦਿਆ ਤਾਂ ਫਿਰ ਤਾਂ ਹੀ ਹੈ ਨਾ ਜੇ ਅਗਰ ਉਹਨਾਂ ਸੱਦਿਆ ਨਾ ਤਾਂ ਫਿਰ ਜਿਹੜਾ ਜਾਣ ਦਾ ਫਾਇਦਾ ਹੀ ਕੋਈ ਨਹੀਂ ਹਾਂਜੀ ਔਰ ਤੰਦੂਰ ਸਾਡਾ ਪਿਆ ਬਿਲਕੁਲ ਬੰਦ ਇਹ ਜਿਹੜਾ ਤਕਰੀਬਨ ਸ਼ਾਮ ਜਿਹੜਾ ਚੱਲੇਗਾ ਕਿਉਂਕਿ ਨਾ ਕਾਂਬੜੇ ਵੀ ਜਿਹੜਾ ਬਿਲਕੁਲ ਗਏ ਨੇ ਮੁੱਕ ਔਰ ਮੇਰੀ ਸਲਾਹ ਬਣੀ ਖੜੀ ਸੀ ਕਿ ਨਾ ਬਾਹਰ ਪਈਏ ਬੂਹੀ ਔਰ ਜੀ ਸਾਡਾ ਜਿਹੜਾ ਪਿੰਡ ਦਾ ਨਾ ਤਕਰੀਬਨ ਜਿੱਦਣ ਵੀ ਨਾ ਇਹ ਜਗ੍ਹਾ 'ਤੇ ਜਿਹੜਾ ਲੇਵਲ ਹੋਣਾ ਹੋਵੇ ਜਾਂ ਜੋ ਵੀ ਹੋਵੇ ਸਾਡੇ ਪਿੰਡ 'ਚ ਸਾਰੇ ਨਾ ਬਾਹਰ ਆ ਜਾ ਕੁਝ ਲਾ ਮਕਈ ਬਾਰਿਸ਼ ਆਊ ਏ ਕੁਝ ਨਾ ਚੰਗਾ ਰਹਿ ਜਾਸੇ ਨਹੀਂ ਤਾਂ ਭੇਜ ਜਾਣੀ ਫਿਰਦੇ ਰਹੀ ਪਿੰਡ ਦੇ ਬੰਦੇ ਇਹੀ ਨਿਕਲੇ ਖਲੈਨ ਜਿਵੇਂ ਬਾਹਰ ਮੇਲੇ 'ਤੇ ਕੋਈ ਅਨੋਖੀ ਚੀਜ਼ ਆ ਗਈ ਹੈ ਬਾਰਿਸ਼ ਆ ਰਹੀ ਹੈ ਬਾਰਿਸ਼ ਕਿੱਥੇ ਬਾਰਿਸ਼ ਦਾ ਜਾ ਨਹੀਂ ਸਿਰਫ ਬੱਦਲ ਨੇ ਯਾਰ ਖਾਲੇ ਯਾਰ ਕਿਉਂ ਬਾਰਿਸ਼ ਡਰਦਾ ਪਿਆ ਅੱਗੇ ਰੇਟ ਕੋੜੀ ਮਕਈ ਦਾ ਬਹਿ ਜਾ ਸਕੂਨ ਕਰ ਤੂੰ ਕਿਉਂ ਐਂ ਖਪਦਾ ਫਿਰਨਾ ਹੈਂ ਇਹਨੂੰ ਹੁਣ ਖਿਲਾਰ ਲੋਕੀ ਹੋਇਆ ਨੇ ਡਰ ਗਏ ਨੇ ਬਸ ਕੀ ਖਿਲਾਰੋ ਨੇ ਅਤੇ ਫੱਦੋ ਫਿਰ ਖਿਲਾਰੋ ਕੀ ਹੋਇਆ ਦੂਸਰੀ ਤੈਲਾਤ ਜਾ ਰਹੀ ਹੈ ਆਪਣਾ ਕੰਮ ਕਰਨਾ ਅਤੇ ਮੈਂ ਆਪਣਾ ਕੰਮ ਕਰਨਾ ਅਤੇ ਤਕਰੀਬਨ ਕਈ ਦੇ ਵਿੱਚ ਜਿੰਨਾ ਹੈਗੀ ਸੀ ਟਾਕੀ ਹੋ ਗਈ ਨਿਕਲ ਔਰ ਜਿੰਨਾ ਬਿਲਕੁਲ ਖੋਖਲੀ ਖੋਖਲੀ ਜਿੰਨਾ ਕਈ ਹੋਈ ਪਈ ਹੈ ਮੰਮੀ ਜਾਨ ਹੁਣ ਜਿੰਨਾ ਮਿਰਚਾਂ ਐਡ ਜਿੰਨਾ ਕਰ ਰਹੀ ਹੈ ਮਾਸ਼ਾ ਅੱਲਾ ਮਾਸ਼ਾ ਅੱਲਾ ਅੱਲਾ ਦਾ ਨਾਮ ਲੈ ਕੇ ਮਿਰਚਾਂ ਚਲੀਆਂ ਗਈਆਂ ਨੇ ਔਰ ਥੱਲੇ ਜਿੰਨਾ ਅੱਗ ਮਾਸ਼ਾ ਅੱਲਾ ਕਾਫੀ ਸਾਰੀ ਤੇਜ਼ ਹੈ ਅੱਲਾ ਤਾਲਾ ਖੈਰ ਕਰੇਗਾ ਔਰ ਜਿੰਨਾ ਤਕਰੀਬਨ 2 ਘੰਟੇ ਬਾਅਦ ਜਾਣਾ ਗੋਸ਼ ਸਾਡਾ ਜਿਹੜਾ ਪੱਕ ਕੇ ਰੈਡੀ ਹੋ ਜਾਣਾ ਤਕਰੀਬਨ ਜੀ ਅੰਮੀ ਜਾਨ ਟਾਈਮ ਹੋ ਗਿਆ ਹੈ
5:02 ਹਾਂ ਜੀ ਹਾਂ 7:02-3 ਲੈ ਜਾਂਦਾ ਠੀਕ ਹੈ ਅੰਮਾ ਫਾਤਮਾ ਤੁਲਜ਼ਾਰਾ ਦਾ ਨਿਆਜ਼ ਔਰ ਮੌਲਾ ਅਲੀ ਮੁਸ਼ਕਿਲ ਕੁਸ਼ਾ ਸ਼ੇਰ ਖੁਦਾ ਦੀ ਨਿਆਜ਼ ਅਤੇ ਤਕਰੀਬਨ ਹਰ ਮਹੀਨੇ ਇਹ ਜਿਹੜਾ ਅਸੀਂ ਕੰਮ ਇਹਨਾਂ ਲਾਜ਼ਮਨ ਕਰਨਾ ਹੁੰਦਾ ਹੋਰ ਅਸੀਂ ਕਰੀਏ ਨਾ ਕਰੀਏ ਕਿਉਂਕਿ ਇਹ ਮੇਰੇ ਨਾਲ ਤਕਰੀਬਨ ਅੰਮੀ ਜਾਨ ਕਰਦੀ ਆ ਰਹੀ ਹੈ ਅਤੇ ਅੱਜ ਵੀ ਜਿਹੜਾ ਅੰਮੀ ਜਾਨ ਨੇ ਕਰਦੀ ਹੈ ਅੱਲਾਹ ਤਾਲਾ ਦੇ ਰਾਹ 'ਤੇ ਔਰ ਕੁਸ਼ਾ ਸ਼ੇਰ ਖੁਦਾ ਦੇ ਨਾਮ ਦਾ ਇਹ ਜਿਹੜਾ ਅਸੀਂ ਲੰਗਰ ਕਰਨੇ ਹਾਂ ਮਾਸ਼ਾਅੱਲਾ ਛੋਟੀ ਜਿਹੀ ਨਿਆਜ਼ ਹੈ ਮੌਲਾ ਅਲੀ ਸ਼ੇਰ ਖੁਦਾ ਕਬੂਲ ਕਰਨ ਅਤੇ ਇਹ ਜਿਹੜਾ ਗੌਸ ਪਾਕ ਮੇਰਾ ਪੀਰ ਦਸਤਗੀਰ ਦੀ ਨਿਆਜ਼ ਹੈ ਕਿਉਂਕਿ ਨਾ ਇਹ ਜਿਹੜੇ ਵੀ ਘਰ ਬਰਿੰਦੀ ਹੈ ਨਾ ਬਰਕਤ ਹੁੰਦੀ ਹੈ ਇਹ ਸਾਡਾ ਇਮਾਨ ਹੈ ਅਤੇ ਗੌਸ ਪਾਕ ਉੱਧਰ ਜਿਹੜਾ ਸਾਰਾ ਕੰਮ ਨਾ ਸਮੇਟ ਕੇ ਅਤੇ ਹੁਣ ਆ ਗਈ ਇੱਧਰ ਅਤੇ ਇੱਧਰ ਜਿਹੜਾ ਬਰਤਨ ਸਾਡੇ ਸਾਫ਼ ਕੁਛ ਚਾਹੁੰਦੇ ਹੈਗੇ ਨੇ ਇੱਕ ਚਾਹ ਵਾਲੀ ਡਿਸਕੀ ਹੈ ਔਰ ਕੁਛ ਜਿਹੜਾ ਬਰਤਨ ਛੋਟੇ ਛੋਟੇ ਨੇ ਜਿਹੜੇ ਜ਼ਿਆਦਾ ਬਰਤਨ ਕੌਣ ਨੇ ਔਰ ਮੈਂ ਜਿਹੜਾ ਹੁਣ ਮਿੱਟੀ ਜਾ ਅਲਹਮਦੁਲਿਲਾਹ ਮਿੱਟੀ ਨਾਲ ਨਾਲ ਚਾਰ ਚੁਪੇਰੇ ਲਾ ਲਈਏ ਔਰ ਪਸੀਨੇ ਨਾਲ ਹਾਲਤ 72-73 ਹੋਈ ਪਈ ਔਰ ਇਹ ਵੇਖੋ ਮਾਸ਼ਾਅੱਲਾ ਔਰ ਕਈ ਜਿੰਨਾ ਮੈਂ ਦੇ ਆਵਾਂ ਡਾਰੀ ਵਾਲਿਆਂ ਦੀ ਕਈ ਜਿੰਨਾ ਮੰਗਦੇ ਫਿਰ ਉਹਨਾਂ ਇੰਨਾ ਪਾਣੀ ਨਾ ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਖੇਤੀ ਜਿਹੜਾ ਲਾਜ਼ਮਨ ਚੱਲਦੀ ਪਈ ਹੈ ਔਰ ਇਹਦਾ ਰੌਲਾ ਹੀ ਕੋਈ ਨਹੀਂ ਇਹ ਡਰੈਕੋ ਡਰੈਕ ਜਿਹੜਾ ਛੱਡ ਦੇਣਾ ਮੁੰਜੀ 'ਚ ਆਪੇ ਪਾਣੀ ਔਰ ਜੀ ਮਾਸ਼ਾਅੱਲਾ ਮੈਂ ਪਾਣੀ ਭਰ ਕੇ ਲਿਆ ਔਰ ਜਿਹੜਾ ਮੇਰਾ ਕੰਧਾ ਜਿਹੜਾ ਸਾਰਾ ਭਿੱਜ ਗਿਆ ਇਹ ਵੇਖ ਸਕਦੇ ਹੋ ਸਬੂਤ ਹੈ ਮੇਰੇ ਕੋਲ ਔਰ ਇਹ ਜਿਹੜਾ ਡਰੰਮੀ ਫੁੱਲ ਕਰਕੇ ਲਿਆ ਮੈਂ ਕਹਿੰਦੀ ਤਕਰੀਬਨ ਹਨੇਰ ਚੱਲ ਪਿਆ ਔਰ ਅੱਧਾ ਘੰਟਾ ਜਿਹੜਾ ਤਕਰੀਬਨ ਪੂਰਾ ਹੋ ਗਿਆ ਔਰ ਇਹਦੀ ਹਰਾਰਤ ਬਿਲਕੁਲ ਨਹੀਂ ਘੱਟ ਹੋ ਰਹੀ ਬਿਲਕੁਲ ਅਸਮਾਨ ਜਿੰਨਾ ਲਾਲ ਸੁਰਖ ਹੋ ਗਿਆ ਔਰ ਪਰਿੰਦੇ ਜਿੰਨਾ ਅਸਤਗਫਿਰੁੱਲਾ ਅਸਤਗਫਿਰੁੱਲਾ ਅੱਲਾ ਪਾਕ ਮਾਫ ਅੱਲਾ ਮਾਫ ਔਰ ਜੀ ਕੁਝ ਜਿੰਨਾ ਫਸ ਗਏ ਨੇ ਉਹ ਮਾੜੇ ਮੋਟੇ ਨਜ਼ਰ ਆ ਰਹੇ ਕਿਉਂਕਿ ਹੁਣ ਤਾਂ ਘੱਟਾ ਹੀ ਬੜਾ ਹੋ ਗਿਆ ਕੈਮਰਾ ਉੱਥੇ ਗਰੀਬ ਕੀ ਕਰੇ ਇਹ ਵੇਖੋ ਇੰਨਾ ਹਨੇਰ ਵੀ ਗੱਲ ਛੱਡ ਦਿਓ ਅੱਲਾ ਅਕਬਰ ਔਰ ਜੀ ਥਾਪੀਆਂ ਜੇ ਸਾੜੀਆਂ ਨਾ ਉੱਡਦੀਆਂ ਫਿਰਦੀਆਂ ਆਉਂਦੀਆਂ ਨੇ ਆਹ ਕਹਿੰਦੇ ਦਖਲ ਦਿੱਤਾ ਫੁੱਲ ਅੰਦਰ ਬਈਏ ਅੰਮੀ ਜਾਨ ਬੜਾ ਕੰਮ ਖਰਾਬ ਹੋ ਗਿਆ